ਹਾਂਜੀ ਵੀਰੇ, ਆਪਾਂ ਖੜੇ ਆ ਜੀ ਖਨੌਰੀ ਘੱਗਰ ਤੇ। ਸਵੇਰ ਦੇ 8 ਵੱਜ ਗਏ ਨੇ। 8 ਤਰੀਕ ਹੈ ਜੀ ਅੱਜ। ਘੱਗਰ ਦੇ ਵਿੱਚ ਪਾਣੀ ਪਹਿਲਾਂ ਨਾਲੋਂ 1.5-2 ਇੰਚ ਘੱਟ ਗਿਆ ਜੀ। ਪਾਣੀ ਦੇ ਵਿੱਚ ਬੁੱਟੀ ਆਣੀ ਵੀ ਬੰਦ ਹੋ ਗਈ। ਪਾਣੀ ਬਿਲਕੁਲ ਸਾਫ਼ ਆ ਰਿਹਾ, ਪਾਣੀ ਲਗਾਤਾਰ ਨਿਕਲੀ ਜਾ ਰਿਹਾ ਜੀ। ਪਾਣੀ ਦੇ ਘਟਣ ਦੇ ਸਾਰ ਹੋਰ ਵੀ ਨੇ ਜੀ ਅੱਜ ਸ਼ਾਮ ਤੱਕ। ਗਲਤੀ ਮਾਫ ਕੁਦਰਤੇ ਨੀ ਹਾੜਾ ਰੁਸਨਾ ਮੇਰੇ ਤੋਂ। ਮੈਂ ਪੰਜਾਬ ਬੋਲਦਾ।